September to December 2022. Describe an English class that you enjoyed. So ਇਹ ਉਹਦੇ ਫੋਲੋਅਪ ਕੁਐਸਚਨਸ ਦੇ ਆਨਸਰਸ ਹੈ। September to December ਜੋ ਮੱਕੜ ਲਿਸਟ ਹੈ ਉਹਦਾ ਫਸਟ ਮੈਂ ਇਹ ਵੀਡੀਓ ਬਣਾ ਰਿਹਾ ਫੋਲੋਅਪ ਕੁਐਸਚਨਸ ਦੇ ਉੱਪਰ। ਔਰ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦਾ ਹੈ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਤਾਂ ਕਿ ਮੈਂ ਹੋਰ ਜਿੰਨੇ ਵੀ ਕਿਊ ਕਾਰਡਸ ਨਵੇਂ ਆਏ ਉਹਨਾਂ ਦੀ ਵੀਡੀਓਜ਼ ਜਲਦੀ ਤੋਂ ਜਲਦੀ ਮੈਂ ਅਪਲੋਡ ਕਰ ਸਕਾਂ। ਸੋ ਲੈਟਸ ਸੀ ਸ਼ੁਰੂ ਕਰਦੇ ਹਾਂ। ਪਹਿਲਾ ਕੁਐਸਚਨ ਹੈ ਵਾਟ ਆਰ ਦ ਬੈਨੀਫਿਟਸ ਆਫ ਲਰਨਿੰਗ ਅ ਫੋਰਨ ਲੈਂਗੁਏਜ। ਕੀ ਫਾਇਦੇ ਨੇ ਫੋਰਨ ਲੈਂਗੁਏਜ ਨੂੰ ਸਿੱਖਣ ਦੇ। ਫੋਰਨ ਲੈਂਗੁਏਜ ਕੋਈ ਵੀ ਹੋ ਸਕਦੀ ਹੈ, ਫਰੈਂਚ ਹੋ ਸਕਦੀ ਹੈ, ਸਪੈਨਿਸ਼ ਹੋ ਸਕਦੀ ਹੈ, ਇੰਗਲਿਸ਼ ਵੀ ਹੋ ਸਕਦੀ ਹੈ, ਰਾਈਟ। ਸੋ ਆਨਸਰ ਮੈਂ ਸ਼ੁਰੂ ਕਰ ਰਿਹਾ, ਮੈਂ ਡਿਟੇਲ ਦੇ ਵਿੱਚ ਐਕਸਪਲੇਨ ਕਰੂੰਗਾ। ਅਗਰ ਤੁਸੀਂ ਸੀਰੀਅਸ ਕੈਂਡੀਡੇਟ ਹੋ ਵੀਡੀਓ ਲਾਸਟ ਤੱਕ ਜ਼ਰੂਰ ਦੇਖਣਾ, ਕੱਲੀ ਕੱਲੀ ਚੀਜ਼ ਐਕਸਪਲੇਨ ਕਰੂੰਗਾ ਮੈਂ ਸਿੰਪਲ ਲੈਂਗੁਏਜ ਦੇ ਵਿੱਚ। ਓ ਮਾਈ ਗੁੱਡਨੈਸ, ਹੁਣ ਇਹ ਜਿਹੜੀ ਜੋ ਚੀਜ਼ ਮੈਂ ਸਟਾਰਟਿੰਗ 'ਚ ਯੂਜ਼ ਕੀਤੀ ਹੈ ਓ ਮਾਈ ਗੁੱਡਨੈਸ, ਇਹਨੂੰ ਆਪਾਂ ਕਹਿ ਸਕਦੇ ਹਾਂ ਫਸਟ ਇੰਪ੍ਰੈਸ਼ਨ ਔਰ ਫਸਟ ਰਿਐਕਸ਼ਨ ਟੂ ਦਾ ਕੁਐਸਚਨ। ਜਿਵੇਂ ਹੀ ਕੁਐਸਚਨ ਫੋਲੋਅਪ ਦੇ ਵਿੱਚ ਪੁੱਛਿਆ ਜਾਂਦਾ ਹੈ ਤਾਂ ਫਸਟ ਰਿਐਕਸ਼ਨ ਦੇਣਾ ਹੁੰਦਾ। ਇਹ ਐਗਜ਼ਾਮੀਨਰ ਦਾ ਪੈਟਰਨ ਹੈ ਕਿ ਕੁਐਸਚਨ ਸੁਣਦੇ ਸਾਰ ਹੀ ਮੈਂ ਰਿਐਕਟ ਕਿਵੇਂ ਕਰ ਰਿਹਾ, ਮੇਰੇ ਕੋਲ ਕਿਹੜੇ ਸ਼ਬਦ ਨੇ, ਕਿਹੜੇ ਫਰੇਜ਼ਸ ਨੇ। ਤਾਂ ਓ ਮਾਈ ਗੁੱਡਨੈਸ ਆਪਾਂ ਉਦੋਂ ਬੋਲਦੇ ਜਦੋਂ ਆਪਾਂ ਕਹਿੰਦੇ ਪੰਜਾਬੀ ਦੇ ਵਿੱਚ ਕਹਿੰਦੇ ਓਹੋ, ਸੋ ਜਦੋਂ ਹੈਰਾਨ ਹੋ ਜਾਂਦੇ ਆਪਾਂ। ਸੋ ਓ ਮਾਈ ਗੁੱਡਨੈਸ ਬਹੁਤ ਅੱਛਾ ਐਕਸਪ੍ਰੈਸ਼ਨ ਹੈ, ਸੋ ਜੋ ਤੁਸੀਂ ਯੂਜ਼ ਕਰ ਸਕਦੇ ਹੋ ਕਿਸੇ ਵੀ ਫੋਲੋਅਪ ਕੁਐਸਚਨ ਦੇ ਆਨਸਰ ਦੇ ਵਿੱਚ ਜੋ ਤੁਹਾਨੂੰ ਲੱਗਦਾ ਕਿ ਡਿਫੀਕਲਟ ਲੱਗਦਾ ਥੋੜ੍ਹਾ ਜਿਹਾ। ਉਸ ਤੋਂ ਬਾਅਦ ਹੈ ਬਹੁਤ ਵਾਰ ਇਹ ਪੁੱਛਿਆ ਜਾਂਦਾ ਕਿ ਕਿੰਨੇ ਬੈਨੀਫਿਟਸ ਹੈ, ਰੀਜ਼ਨਸ ਕੀ ਹੈ, ਵੇਜ਼ ਕੀ ਹੈ, ਮੈਥਡਸ ਕੀ ਹੈ। ਸੋ ਜਿਹੜੀ ਪਹਿਲੀ ਲਾਈਨ ਹੈ ਇਹ ਤੁਸੀਂ ਕਿਸੇ ਵੀ ਫੋਲੋਅਪ ਕੁਐਸਚਨ ਦੇ ਵਿੱਚ ਇਸ ਤਰੀਕੇ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ ਵੀ ਓ ਮਾਈ ਗੁੱਡਨੈਸ ਦੇਰ ਆਰ ਟੂ ਮੈਨੀ ਟੂ ਮੈਂਸ਼ਨ। ਬਹੁਤ ਸਾਰੇ ਹੈ ਜਿਹੜੇ ਮੈਂਸ਼ਨ ਮੈਂ ਕਰਨੇ ਹੈ ਜਾਂ ਕਰ ਸਕਦੇ ਹਾਂ। ਓ ਮਾਈ ਗੁੱਡਨੈਸ ਦੇਰ ਆਰ ਟੂ ਮੈਨੀ ਟੂ ਮੈਂਸ਼ਨ। ਜਿਵੇਂ ਅਗਰ ਮੈਂ ਤੁਹਾਨੂੰ ਕੁਐਸਚਨ ਪੁੱਛਾਂ ਕਿ ਵਾਟ ਆਰ ਦ ਰੀਜ਼ਨਸ ਆਫ ਪ੍ਰਿਪੇਅਰਿੰਗ ਫੋਰ ਆਇਲਟਸ ਐਗਜ਼ਾਮ, ਮਤਲਬ ਕੀ ਕਾਰਨ ਹੈ ਕਿ ਸਟੂਡੈਂਟਸ ਜਾਂ ਤੁਸੀਂ ਆਇਲਟਸ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤਾਂ ਤੁਸੀਂ ਕਹੋ ਕਿ ਓ ਮਾਈ ਗੁੱਡਨੈਸ ਦੇਰ ਆਰ ਟੂ ਮੈਨੀ ਟੂ ਮੈਂਸ਼ਨ, ਵੀ ਬਹੁਤ ਸਾਰੇ ਹੈ ਜੀ ਜੋ ਮੈਂ ਮੈਂਸ਼ਨ ਕਰਨੇ ਆ। ਉਸ ਤੋਂ ਬਾਅਦ ਵਨ ਆਫ ਦ ਮੇਨ ਵਨਸ ਇਜ਼, ਸੋ ਵਨ ਆਫ ਦ ਮੇਨ ਵਨਸ ਇਹਦਾ ਮਤਲਬ ਇੱਥੇ ਇਹ ਹੈ ਕਿ ਵਨ ਆਫ ਦ ਮੇਨ ਰੀਜ਼ਨਸ ਨੂੰ ਮੈਂ ਨਹੀਂ ਯੂਜ਼ ਕਰ ਰਿਹਾ, ਵਨਸ ਇਜ਼। ਕਿਤੇ ਵੀ ਤੁਸੀਂ ਬੋਲਣਾ ਹੋਵੇ ਜ਼ਰੂਰ ਤੁਹਾਨੂੰ ਇਸ ਤਰੀਕੇ ਦੀ ਸੈਂਟੈਂਸਿਸ ਯੂਜ਼ ਕਰਨੇ ਚਾਹੀਦੇ ਵੀ ਇੱਕ ਮੇਨ ਕਾਰਨ ਇਹ ਵੀ ਹੈ ਵਨ ਆਫ ਦ ਮੇਨ ਵਨਸ ਇਜ਼ ਟੂ ਐਕਸਪੀਰੀਅੰਸ ਅ ਨਿਊ ਕਲਚਰ। ਧਿਆਨ ਨਾਲ ਦੇਖਣਾ, ਜਿਨ੍ਹਾਂ ਨੇ ਵੀ ਕਮੈਂਟ ਕੀਤਾ ਜਾਂ ਮੈਨੂੰ ਟੈਲੀਗ੍ਰਾਮ 'ਤੇ ਮੈਸੇजेस ਕੀਤੇ ਕਿ ਸਰ ਫੋਲੋਅਪ ਕੁਐਸਚਨਸ ਕਿਸ ਤਰੀਕੇ ਨਾਲ ਬਣਦੇ ਆ। ਦੇਖੋ ਟੂ ਐਕਸਪੀਰੀਅੰਸ ਅ ਨਿਊ ਕਲਚਰ, ਇਹ ਬੜੀ ਸਿੰਪਲ ਲੈਂਗੁਏਜ ਹੈ। ਉਸ ਤੋਂ ਅੱਗੇ ਮੈਂ ਕੀ ਲਾਇਆ ਹੋਇਆ ਵਨ ਆਫ ਦ ਮੇਨ ਵਨਸ ਇਜ਼। ਸੋ ਜਿਹੜੀ ਮੈਂ ਚੀਜ਼ ਅਟਰੈਕਟ ਕਰਨੀ ਹੈ ਜਾਂ ਮੈਂ ਐਗਜ਼ਾਮੀਨਰ ਨੂੰ ਜਿੱਥੇ ਇੰਪ੍ਰੈਸ ਕਰਨਾ ਉਹ ਮੈਂ ਵਨ ਆਫ ਦ ਮੇਨ ਵਨਸ ਇਜ਼ ਇੱਥੋਂ ਕਰੂੰਗਾ। ਔਰ ਇਹ ਮੈਨੂੰ ਪਤਾ ਹੈ ਕਿ ਇਹ ਕਿੱਥੇ ਜਾ ਕੇ ਕਾਊਂਟ ਹੋਊਗਾ ਔਰ ਮੈਨੂੰ ਸਕੋਰ ਕਿਸ ਦੇ ਵਿੱਚੋਂ ਮਿਲੂਗਾ। ਉਸ ਤੋਂ ਬਾਅਦ ਹੈ ਬਿਕੋਜ਼ ਐਵਰੀ ਲੈਂਗੁਏਜ ਹੈਜ਼ ਇਟਸ ਓਨ ਕਲਚਰ। ਵੈਰੀ ਸਿੰਪਲ ਲੈਂਗੁਏਜ, ਆਮ ਸ਼ੋਰ ਸਮਝ ਆ ਗਿਆ ਹੋਊਗਾ। ਸੈਕਿੰਡਲੀ, ਹੁਣ ਸੈਕਿੰਡਲੀ ਯੂਜ਼ ਕਰਨ ਦਾ ਰੀਜ਼ਨ ਕੀ ਹੈ ਕਿ ਉਸ ਤੋਂ ਪਹਿਲਾਂ ਮੈਂ ਯੂਜ਼ ਕੀਤਾ ਵਨ ਆਫ ਦ ਮੇਨ ਵਨਸ ਇਜ਼, ਕਿ ਇੱਥੇ ਮੈਂ ਪਹਿਲਾਂ ਮੈਂਸ਼ਨ ਕੀਤਾ ਜੀ, ਹੁਣ ਇੱਥੇ ਮੈਂ ਦੂਸਰਾ ਮੈਂਸ਼ਨ ਕੀਤਾ ਸੈਕਿੰਡਲੀ। ਫੋਲੋਅਪ ਕੁਐਸਚਨਸ ਦੇ ਵਿੱਚ ਯਕੀਨ ਮੰਨਣਾ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਹੈ। ਜਦੋਂ ਤੁਸੀਂ ਪਹਿਲਾਂ ਤੁਸੀਂ ਮੈਂਸ਼ਨ ਕਰਦੇ ਹੋ, ਜਿਵੇਂ ਟਾਸਕ 2 ਦੇ ਵਿੱਚ ਤੁਸੀਂ ਲਿਖਦੇ ਹੋ ਤਾਂ ਫੋਲੋਅਪ ਕੁਐਸਚਨਸ ਦੇ ਆਨਸਰਸ ਵੀ ਤੁਸੀਂ ਐਂ ਦੇਣੇ ਹੁੰਦੇ ਆ। ਵਨ ਆਫ ਦ ਮੇਨ ਵਨਸ, ਉਸ ਤੋਂ ਬਾਅਦ ਫਿਰ ਸੈਕਿੰਡਲੀ, ਫਿਰ ਥਰਡਲੀ ਅਗਰ ਤੁਸੀਂ ਬੋਲਣਾ ਹੈ, ਔਰ ਉਸ ਤੋਂ ਬਾਅਦ ਤੁਸੀਂ ਫਾਈਨਲੀ ਵੀ ਬੋਲ ਸਕਦੇ ਹੋ ਫੋਲੋਅਪ ਕੁਐਸਚਨਸ ਦੇ ਵਿੱਚ। ਸੈਕਿੰਡਲੀ ਯੂ ਕੁਡ ਆਲਸੋ ਹੈਵ ਅ ਬੰਚ ਆਫ। ਜਦੋਂ ਵੀ ਤੁਸੀਂ ਲੋਟ ਆਫ ਕਹਿਣਾ ਹੋਵੇ, ਮੈਨੀ ਕਹਿਣਾ ਹੋਵੇ, ਇਹਨਾਂ ਨੂੰ ਅਵੋਇਡ ਕਰੋ ਕਿਉਂਕਿ ਇਹ 6 6.5 ਬੈਂਡ ਦੀ ਅਗਰ ਤੁਹਾਡੀ ਰਿਕੁਆਇਰਮੈਂਟ ਹੈ ਤੁਸੀਂ ਯੂਜ਼ ਕਰ ਸਕਦੇ ਹੋ, ਕੋਈ ਫਰਕ ਨਹੀਂ ਪੈਂਦਾ, ਦੈਟਸ ਫਾਈਨ। ਬਟ ਅਗਰ ਤੁਹਾਨੂੰ ਲੱਗਦਾ ਕਿ 15,500 ਰੁਪਏ ਲਾ ਕੇ ਮੈਨੂੰ 7 ਬੈਂਡ ਤੋਂ ਉੱਤੇ ਚਾਹੀਦੇ ਹੈ, ਸੋ ਫਿਰ ਤੁਹਾਨੂੰ ਇਸ ਤਰੀਕੇ ਦੀ ਲੈਂਗੁਏਜ ਯੂਜ਼ ਕਰਨੀ ਚਾਹੀਦੀ ਹੈ। ਅ ਬੰਚ ਆਫ, ਬਹੁਤ ਸਾਰੀਆਂ, ਅ ਬੰਚ ਆਫ ਜੌਬ ਅਪਰਚੁਨਿਟੀਜ਼ in foreign countries. It can also help us improve our personality. ਉਮੀਦ ਕਰਦਾ ਫਰਸਟ ਕੁਐਸਚਨ ਦਾ ਆਨਸਰ ਡਿਟੇਲ ਦੇ ਵਿੱਚ ਸਮਝ ਆ ਗਿਆ ਹੋਊਗਾ। ਲੈਟਸ ਗੋ ਫॉर द ਸੈਕੰਡ ਕੁਐਸਚਨ। What are the benefits of being a foreign language teacher? Right? ਦੁਬਾਰਾ ਫੇਰ ਉਹਨਾਂ ਨੇ ਪੁੱਛ ਲਿਆ ਕਿ ਬੈਨੀਫਿਟਸ ਕੀ ਨੇ ਜੀ ਫੋਰਨ ਲੈਂਗੁਏਜ ਟੀਚਰ ਹੋਣ ਦੇ। ਤਾਂ ਇੱਥੇ ਬੜੀ ਇੱਕ ਸਿੰਪਲ ਜੀ ਮੈਂ ਤੁਹਾਨੂੰ ਚੀਜ਼ ਦੱਸਦਾ ਜੋ ਤੁਹਾਡੇ ਦਿਮਾਗ ਦੇ ਵਿੱਚ ਆ ਜਾਣੀ ਚਾਹੀਦੀ ਹੈ ਵੀ ਮੈਨੂੰ ਕੀ ਪਤਾ,
ਰਾਈਟ, ਮਤਲਬ ਇਹ ਐਗਜ਼ਾਮਨਰ ਨੂੰ ਬੋਲਣਾ ਨਹੀਂ ਹੈ, ਪਰ ਤੁਸੀਂ ਇਹ ਆਪਣੇ ਅੰਦਰ ਐਟੀਟਿਊਡ ਲੈ ਕੇ ਆ ਸਕਦੇ ਹੋ ਵੀ ਯਾਰ ਤੁਸੀਂ ਇਸ ਤਰੀਕੇ ਦੇ ਕੁਐਸਚਨ ਪੁੱਛ ਰਹੇ ਹੋ, ਮੈਨੂੰ ਕੀ ਪਤਾ। ਠੀਕ ਹੈ, ਇਹਦੇ ਵਿੱਚ ਇਹ ਹੈ ਕਿ ਇਹ ਥਾਟਸ ਤੁਹਾਡੇ ਦਿਮਾਗ ਦੇ ਵਿੱਚ ਅਗਰ ਆ ਜਾਣ, ਦੈਟ ਮੀਨਸ ਤੁਹਾਡੇ ਅੰਦਰ ਕੌਨਫੀਡੈਂਸ ਬੜਾ ਆ ਜਾਊਗਾ ਕਿ ਮੈਂ ਇਹਦਾ ਆਨਸਰ ਇਸ ਤਰੀਕੇ ਨਾਲ ਦੇਣਾ ਹੈ ਕਿ ਤੁਸੀਂ ਮੈਨੂੰ ਨੌਲੇਜ ਮੇਰੀ ਟੈਸਟ ਕਰ ਰਹੇ ਹੋ ਸਰ। ਹੁਣ ਮਤਲਬ ਤੁਸੀਂ ਮੇਰੀ ਨੌਲੇਜ ਦੇਖਣਾ ਚਾਹ ਰਹੇ ਹੋ, ਰਾਈਟ, ਵੀ ਕੀ ਬੈਨੀਫਿਟ ਨੇ ਫੋਰਨ ਲੈਂਗੁਏਜ ਟੀਚਰ ਦੇ, ਕਿਉਂਕਿ ਮੈਂ ਤਾਂ ਇੱਕ ਸਟੂਡੈਂਟ ਹੈ ਜਾਂ ਮੈਂ ਕਿਤੇ ਹੋਰ ਜੌਬ ਕਰ ਰਿਹਾ ਪ੍ਰੋਫੈਸ਼ਨ ਦੇ ਵਿੱਚ, ਮੈਨੂੰ ਕੀ ਪਤਾ। ਸੋ ਇਹ ਲਾਈਨ ਤੁਸੀਂ ਉੱਥੇ ਯੂਜ਼ ਕਰ ਸਕਦੇ ਹੋ, ਨਾਓ ਯੂ ਆਰ ਟੈਸਟਿੰਗ ਮਾਈ ਨੌਲੇਜ। ਔਰ ਜਦੋਂ ਇਹ ਲਾਈਨ ਬੋਲਣੀ ਹੈ, ਇਹ ਮਤਲਬ ਬੋਲਣ ਦਾ ਵੀ ਤਰੀਕਾ ਹੈ। ਇਹ ਨਾ ਹੋਵੇ ਨਾ ਕਿ ਜੇ ਤੁਸੀਂ ਚਾਹੇ ਵੀਡੀਓ ਕਾਲ 'ਤੇ ਸਪੀਕਿੰਗ ਹੈ, ਚਾਹੇ ਤੁਹਾਡੀ ਫੇਸ ਟੂ ਫੇਸ ਹੈ, ਕਿ ਤੁਸੀਂ ਆਈ ਕੰਟੈਕਟ ਨਹੀਂ ਬਣਾ ਰਹੇ, ਬੜਾ ਕੌਨਫੀਡੈਂਟ ਹੋ ਕੇ ਬੋਲਣਾ ਪਊਗਾ ਵੀ ਹੁਣ ਸਰ ਤੁਸੀਂ ਮੇਰੀ ਨੌਲੇਜ ਚੈੱਕ ਕਰ ਰਹੇ ਹੋ, ਨਾਓ ਯੂ ਆਰ ਟੈਸਟਿੰਗ ਮਾਈ ਨੌਲੇਜ। To be perfectly honest, the only benefit that came to mind is, ਹੁਣ ਇਹ ਬੜੀ ਅਟਰੈਕਟਿਵ ਲੈਂਗੁਏਜ ਹੈ, ਇਹਨੂੰ ਕਲੈਫਟ ਸੈਂਟੈਂਸ ਕਹਿੰਦੇ ਆ। The only benefit, ਜਿਹੜਾ ਇੱਕ ਹੀ ਬੈਨੀਫਿਟ ਹੈ ਮੇਰੇ ਦਿਮਾਗ ਦੇ ਵਿੱਚ ਹੈ, that came to mind is high wages. High wages means ਕਿ ਸੈਲਰੀਜ਼ ਕਾਫੀ ਹੁੰਦੀਆਂ। I guess ਕਾਫੀ ਵਾਰ ਮੈਂ ਆਪਣੀ ਵੀਡੀਓਜ਼ ਦੇ ਵਿੱਚ ਮੈਂ ਦੱਸਿਆ ਕਿ I think ਨੂੰ ਥੋੜ੍ਹਾ ਜਿਹਾ ਅਵੋਇਡ ਕਰੋ, ਉਹਦੀ ਜਗ੍ਹਾ 'ਤੇ I guess ਯੂਜ਼ ਕਰਨ ਦਾ ਰੀਜ਼ਨ ਇਹ ਹੈ ਕਿਉਂਕਿ ਇਹ ਬਾਹਰ ਜਦੋਂ ਇੰਗਲਿਸ਼ 'ਚ ਅਗਰ ਆਪਾਂ ਗੱਲ ਕਰੀਏ, ਚਾਹੇ ਉਹ ਕੈਨੇਡਾ ਹੈ ਅਤੇ ਚਾਹੇ ਉਹ ਆਸਟ੍ਰੇਲੀਆ ਹੈ, ਉੱਥੇ ਇਹ ਚੀਜ਼ਾਂ ਆਮ ਨੇ। ਔਰ ਇਹੀ ਚੀਜ਼ਾਂ ਆਈਲੈਟਸ ਸਪੀਕਿੰਗ ਦੇ ਵਿੱਚ ਦੇਖੀਆਂ ਜਾਂਦੀਆਂ ਕਿ ਤੁਸੀਂ ਬਾਹਰ ਜਿਹੜੀ ਆਮ ਇੰਗਲਿਸ਼ ਬੋਲੀ ਜਾਂਦੀ ਹੈ ਕਿ ਤੁਸੀਂ ਉਹ ਬੋਲ ਸਕਦੇ, ਬਿਕੋਜ਼ ਇੰਟਰਨੈਸ਼ਨਲ ਐਗਜ਼ਾਮ ਹੈ ਆਈਲੈਟਸ ਦਾ। ਫਸਟ ਆਈ ਦਾ ਮਤਲਬ ਇੰਟਰਨੈਸ਼ਨਲ, ਸੋ ਇੰਟਰਨੈਸ਼ਨਲ ਲੈਂਗੁਏਜ ਯੂਜ਼ ਕਰਨੀ ਹੈ ਆਈ ਗੈਸ। ਐਂਡ ਯੂ ਕੈਨ ਆਲਸੋ ਵਰਕ ਓਵਰਸੀਜ਼ ਐਂਡ ਐਕਸਪਲੋਰ ਦ ਵਰਲਡ, ਰਾਈਟ। ਫੋਰ ਐਗਜ਼ਾਮਪਲ, ਹੁਣ ਦੇਖੋ ਤੁਸੀਂ ਇੱਥੇ ਮੈਂ ਐਗਜ਼ਾਮਪਲ ਦੇ ਰਿਹਾ। ਫੋਰ ਐਗਜ਼ਾਮਪਲ, ਇਹ ਚੀਜ਼ ਵੀ ਬਹੁਤ ਮਾਇਨੇ ਰੱਖਦੀ ਹੈ ਕਿ ਤੁਸੀਂ ਪਾਰਟ 3 ਫੋਲੋਅਪ ਕੁਐਸਚਨਸ ਦੇ ਵਿੱਚ ਕੀ ਐਗਜ਼ਾਮਪਲ ਦੇ ਸਕਦੇ ਹੋ। ਫੋਰ ਐਗਜ਼ਾਮਪਲ, ਇਫ ਯੂਰ ਅ ਟੀਚਰ, ਯੂਰ ਇੱਥੇ ਧਿਆਨ ਨਾਲ ਦੇਖਣਾ ਪਲੀਜ਼, ਯੂ ਤੋਂ ਬਾਅਦ ਉੱਪਰ ਲੱਗਿਆ ਐਪੋਸਟ੍ਰੋਫ, ਪਿਓਰ ਪੰਜਾਬੀ 'ਚ ਕਹਾਂ ਤਾਂ ਡੰਡਾ ਜਾਂ ਕਹਿ ਸਕਦੇ ਹਾਂ, ਰਾਈਟ। ਯੂ ਤੋਂ ਬਾਅਦ ਲੱਗਿਆ ਐਪੋਸਟ੍ਰੋਫ, ਨਾਲ ਹੈ ਆਰ ਈ। ਇਹ ਯੂ ਆਰ ਦੀ ਸ਼ਾਰਟ ਫਾਰਮ ਹੈ, ਜਿਵੇਂ ਆਈ ਐਮ ਦੀ ਸ਼ਾਰਟ ਫਾਰਮ ਆਮ ਹੁੰਦੀ ਹੈ, ਉਵੇਂ ਯੂ ਆਰ ਦੀ ਸ਼ਾਰਟ ਫਾਰਮ ਯੂਰ ਹੁੰਦੀ ਹੈ। ਹੁਣ ਦਿਮਾਗ 'ਚ ਸ਼ਾਇਦ ਆ ਰਿਹਾ ਹੋਊਗਾ ਕਿ ਸਰ ਯੂ ਆਰ ਦੀ ਜਗ੍ਹਾ 'ਤੇ ਅਸੀਂ ਯੂਰ ਕਿਉਂ ਬੋਲੀਏ, ਇਹਦਾ ਫਾਇਦਾ ਕੀ ਹੈ। ਸੋ ਅਗਰ ਤੁਸੀਂ ਯੂ ਆਰ ਦੀ ਜਗ੍ਹਾ 'ਤੇ ਯੂਰ ਬੋਲਦੇ ਹੋ ਤਾਂ ਇਹ ਕੰਟਰੈਕਸ਼ਨ ਕਹਿੰਦੇ ਆ ਉਹਨੂੰ, ਔਰ ਇਹ ਪ੍ਰੋਨੰਸੀਏਸ਼ਨ ਕੈਟੇਗਰੀ ਹੈ, ਉਹਦਾ ਫੀਚਰ ਹੈ, ਇਹ ਉਹਦੇ 'ਚ ਕਾਊਂਟ ਹੋਊਗਾ ਜਾ ਕੇ, ਉਹ ਤੁਹਾਨੂੰ ਬੈਂਡ ਸਕੋਰ ਪ੍ਰੋਨੰਸੀਏਸ਼ਨ ਦੇ ਵਿੱਚੋਂ ਮਿਲੂਗਾ ਅਗਰ ਤੁਸੀਂ ਕੰਟਰੈਕਸ਼ਨ ਯੂਜ਼ ਕਰਦੇ ਹੋ। ਅਗਰ ਤੁਸੀਂ ਇਹਨੂੰ ਐਮ ਬੋਲਦੇ, ਅਗਰ ਨਹੀਂ ਬੋਲਦੇ ਦੈਟਸ ਫਾਈਨ। ਯੂ ਆਰ ਅ ਟੀਚਰ ਆਫ ਦ ਜਰਮਨ ਲੈਂਗੁਏਜ, ਯੂ ਕੈਨ ਈਜ਼ਲੀ ਗੈਟ ਅ ਹਾਈ ਪੇਡ ਜੌਬ ਇਨ ਜਰਮਨੀ, right? So let's go for question number 3. Will computers replace foreign language teachers in the future? ਦੇਖੋ ਇੱਕ ਚੀਜ਼ ਧਿਆਨ 'ਚ ਰੱਖਣਾ ਕਿ ਜਦੋਂ ਵੀ ਚਾਹੇ ਪਾਰਟ 1 ਹੋਵੇ ਤੇ ਚਾਹੇ ਉਹ ਪਾਰਟ 3 ਹੋਵੇ, ਜਦੋਂ ਇਨ ਦਾ ਫਿਊਚਰ ਆ ਗਿਆ ਕੁਐਸਚਨ ਦੇ ਵਿੱਚ, ਸੋ ਉਸ ਕੁਐਸਚਨ ਦੇ ਵਿੱਚ ਤੁਸੀਂ ਇਸ ਤਰੀਕੇ ਦੀ ਲੈਂਗੁਏਜ ਯੂਜ਼ ਕਰ ਸਕਦੇ ਹੋ। ਵੈਸੇ ਮੈਂ ਇਸ ਕੁਐਸਚਨ ਦੇ ਵਿੱਚ ਯੂਜ਼ ਕੀਤੀ ਨਹੀਂ ਹੂੰ ਕਿ who knows what the future would bring. Who knows, ਵੀ ਕੌਣ ਜਾਣਦਾ what the future would bring, ਵੀ ਫਿਊਚਰ ਕੀ ਲੈ ਕੇ ਆਊਗਾ, ਕੌਣ ਜਾਣਦਾ ਜੀ, ਬਿਕੋਜ਼ ਫਿਊਚਰ ਇਜ਼ ਅਨਸਰਟੇਨ। ਬਟ ਇੱਥੇ ਮੈਂ ਕੁਛ ਡਿਫਰੈਂਟ ਯੂਜ਼ ਕਰ ਰਿਹਾ, ਵੈਲ ਦੈਟ ਵੁਡ ਡਿਪੈਂਡ ਔਨ ਦ ਸਿਚੁਏਸ਼ਨ। ਜ਼ਿਆਦਾਤਰ ਸਟੂਡੈਂਟਸ ਯੂਜ਼ ਕਰਦੇ ਇਟ ਡਿਪੈਂਡਸ, ਔਰ ਗਲਤੀ ਵੀ ਕਰਦੇ ਇਟਸ ਡਿਪੈਂਡ, ਆਦਤ ਪੈ ਜਾਂਦੀ ਹੈ ਬੋਲਣ ਦੀ ਇਟਸ ਡਿਪੈਂਡ, ਜੋ ਕਿ ਬਿਲਕੁਲ ਗਲਤ ਹੈ। ਉਹਦੀ ਜਗ੍ਹਾ 'ਤੇ ਹੋਣਾ ਚਾਹੀਦਾ ਇਟ ਡਿਪੈਂਡਸ। ਬਟ ਉਸ ਤੋਂ ਵੀ ਇੰਪ੍ਰੈਸਿਵ ਹੈ ਅਗਰ ਤੁਸੀਂ ਇਹਨੂੰ ਐਂ ਬੋਲੋ ਦੈਟ ਵੁਡ ਡਿਪੈਂਡ, ਵੀ ਇਹ ਡਿਪੈਂਡ ਕਰੂਗਾ ਔਨ ਦ ਸਿਚੁਏਸ਼ਨ, ਦੈਟ ਵੁਡ ਡਿਪੈਂਡ ਔਨ ਦ ਸਿਚੁਏਸ਼ਨ, ਬਿਕੋਜ਼ ਨਥਿੰਗ ਇਜ਼ ਪਰਮਾਨੈਂਟ ਇਨ ਦਿਸ ਵਰਲਡ। ਇੱਕ ਮੈਂ ਪ੍ਰੋਨਾਂਸੀਏਸ਼ਨ ਦੱਸਦਾ, ਸਮਟਾਈਮਸ ਹੋ ਸਕਦਾ ਕਿ ਤੁਸੀਂ ਪਰਮਾਨੈਂਟ ਬੋਲਦੇ ਹੋ, ਪਰਮਾਨੈਂਟ, ਇਹ ਪਰਮਾਨੈਂਟ ਨਹੀਂ ਹੁੰਦਾਗਾ, ਇਟਸ permanent, okay, in this world. So I'm not certain that means ਕਿ ਮੈਂ sure ਨਹੀਂ ਹੈ। ਜਦੋਂ ਵੀ ਤੁਸੀਂ ਕਹਿਣਾ ਕਿ ਮੈਂ sure ਨਹੀਂ, I'm not certain that computers would replace teachers, but at the same time AI ਦੀ full form ਹੁੰਦੀ ਹੈ artificial intelligence, that means ਜਿਵੇਂ ਕਿ ਤੁਸੀਂ ਦੇਖਿਆ ਹੋਣਾ ਕਿ ਅੱਜ ਕੱਲ੍ਹ ਵਾਚਿਸ ਆਉਂਦੀਆਂ ਜਿਨ੍ਹਾਂ ਦੇ ਵਿੱਚ ਪਤਾ ਲੱਗ ਜਾਂਦਾ ਕਿ ਤੁਸੀਂ ਕਿੰਨੇ ਸਟੈਪਸ ਦਿਨ ਦੇ ਵਿੱਚ ਚੱਲੇ ਹੈ ਕਿ ਕਿੰਨੇ ਨਹੀਂ ਚੱਲੇ ਹੈ। ਐਪਲ ਦੀ ਵਾਚਿਸ ਵੀ ਆਉਂਦੀਆਂ, ਹੋਰ ਵੀ ਬਹੁਤ ਆਉਂਦੀਆਂ, ਰਾਈਟ। ਤਾਂ ਕਿਹੜੀ ਮਤਲਬ ਟੈਕਨੋਲੋਜੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਰਾਈਟ, ਆਰਟੀਫਿਸ਼ੀਅਲ ਇੰਟੈਲੀਜੈਂਸ। ਸੋ AI ਕੈਨੋਟ ਬੀ ਓਵਰਲੁਕਡ। ਆਪਾਂ AI ਨੂੰ ਓਵਰਲੁੱਕ ਨਹੀਂ ਕਰ ਸਕਦੇ। ਓਵਰਲੁੱਕ ਦਾ ਮਤਲਬ ਹੁੰਦਾ ਕਿ ਇਗਨੋਰ ਕਰਨਾ, ਕਿ ਉਹਨੂੰ ਇਗਨੋਰ ਨਹੀਂ ਕਰ ਸਕਦੇ, ਠੀਕ ਹੈ, ਕਿ ਹਾਂ AI ਮਤਲਬ ਜੋ ਹੈ ਉਹ ਹੋ ਸਕਦਾ ਜੀ ਫਿਊਚਰ ਦੇ ਵਿੱਚ, ਬਟ ਮੈਂ ਸ਼ੋਰ ਨਹੀਂ ਹੈ। ਕੁਐਸਚਨ ਨੰਬਰ 4,
Is grammar the most difficult part of learning a foreign language? ਦੇਖੋ ਜਦੋਂ ਵੀ ਐਗਜ਼ਾਮੀਨਰ ਤੁਹਾਨੂੰ ਫਾਲੋਅਪ ਕੁਐਸਚਨਸ ਪੁੱਛਦਾ ਨਾ, ਇੱਕ ਚੀਜ਼ ਉਹਦੇ ਦਿਮਾਗ ਦੇ ਵਿੱਚ ਬੜੀ ਹੁੰਦੀ ਹੈ ਕਿ ਉਹਨੂੰ ਲੱਗਦਾ ਹੈ ਕਿ ਮੈਂ ਬੜਾ ਮਤਲਬ ਇਸ ਸਟੂਡੈਂਟ ਦੇ ਉੱਪਰ ਪ੍ਰੈਸ਼ਰ ਪਾ ਰਿਹਾ। ਔਰ ਜਦੋਂ ਤੁਸੀਂ ਸ਼ੁਰੂ ਕਰਨਾ ਹੁੰਦਾ ਨਾ, ਤਾਂ ਜੋ ਫਰਸਟ ਵਰਡ ਹੋਵੇ ਔਰ ਫਰਸਟ ਸੈਂਟੈਂਸ ਹੋਵੇ, ਇੱਕ ਚੀਜ਼ ਦਾ ਖਿਆਲ ਰੱਖਣਾ ਪਲੀਜ਼, ਬਹੁਤ ਬਾਰੀਕੀ ਨਾਲ ਨੋਟ ਕੀਤੀ ਚੀਜ਼ ਮੈਂ ਬਹੁਤ ਸਾਲਾਂ ਦੇ ਵਿੱਚ, ਤੁਹਾਡਾ ਫੇਸ ਐਕਸਪ੍ਰੈਸ਼ਨ, ਤੁਹਾਡਾ ਬੋਲਣ ਦਾ ਤਰੀਕਾ ਔਰ ਤੁਹਾਡੀ ਟੋਨ ਔਰ ਤੁਹਾਡਾ ਮਿਊਜ਼ਿਕ। ਇੱਕ ਮਿਊਜ਼ਿਕ ਹੁੰਦਾ, ਬਹੁਤ ਜਲਦੀ ਵੀਡੀਓ ਬਣਾਉਂਗਾ ਇਹਦੇ ਉੱਪਰ ਕਿ ਮਿਊਜ਼ਿਕ ਕੀ ਹੁੰਦਾ, ਉਹ ਇਸ ਤਰੀਕੇ ਦਾ ਹੋਣਾ ਚਾਹੀਦਾ ਕਿ ਉਹਨੂੰ ਸੁਣਦੇ ਲੱਗੇ ਕਿ ਇਹਨੂੰ ਕੋਈ ਫਰਕ ਹੀ ਨਹੀਂ ਪਿਆ। ਤੂੰ ਜਿਹੋ ਜਿਹਾ ਮਰਜ਼ੀ ਕੁਐਸਚਨ ਪੁੱਛੀ ਜਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਆਈ ਡੋਨਟ ਕੇਅਰ ਮੈਨ, ਸੌਰੀ ਐਗਜ਼ਾਮੀਨਰ। ਸੋ ਜਿਹੜਾ ਇਹ ਮੈਂ ਕਾਫੀ ਵੀਡੀਓਜ਼ ਦੇ ਵਿੱਚ ਮੈਂ ਯੂਜ਼ ਕੀਤਾ, ਇਹਨੂੰ ਥਿੰਕਿੰਗ ਸਾਊਂਡ ਕਹਿੰਦੇ ਆ। ਨੌਲੇਜ ਲਈ ਦੱਸ ਰਿਹਾ, ਅਗਰ ਤੁਹਾਨੂੰ ਨਹੀਂ ਪਤਾ ਤਾਂ ਇਹ ਬਹੁਤ ਆਮ ਜੀ ਗੱਲ ਹੈ, ਕਿਉਂਕਿ ਜੋ ਆਈਲੈਟਸ ਸਪੀਕਿੰਗ ਦਾ ਪੇਪਰ ਹੈ, ਨਾ ਤਾਂ ਇਹ ਫਾਰਮਲ ਹੈ ਔਰ ਨਾ ਹੀ ਇਹ ਇਨਫਾਰਮਲ ਹੈ, ਇਹ ਸੈਮੀ ਫਾਰਮਲ ਐਗਜ਼ਾਮ ਹੈ। ਮੈਂ ਇੱਕ ਵਾਰੀ ਫੇਰ ਬੋਲਦਾ, ਨਾ ਇਹ ਫਾਰਮਲ ਹੈ ਨਾ ਇਹ ਇਨਫਾਰਮਲ ਹੈ, ਇਹ ਸੈਮੀ ਫਾਰਮਲ ਐਗਜ਼ਾਮ ਹੈ। ਇਹਦਾ ਮਤਲਬ ਇਹ ਹੈ, ਇਹਦੇ ਵਿੱਚ ਤੁਸੀਂ ਫਾਰਮਲ ਲੈਂਗੁਏਜ ਵੀ ਯੂਜ਼ ਕਰ ਸਕਦੇ ਹੋ ਪਰ ਜ਼ਿਆਦਾ ਨਹੀਂ, ਇਨਫਾਰਮਲ ਵੀ ਯੂਜ਼ ਕਰ ਸਕਦੇ ਹੋ ਪਰ ਜ਼ਿਆਦਾ ਨਹੀਂ। ਦੈਟ ਮੀਨਸ ਦੋਨੋਂ ਯੂਜ਼ ਕਰ ਸਕਦੇ ਹੋ। ਬਟ ਜਿਵੇਂ ਰਾਈਟਿੰਗ ਹੈ, ਟਾਸਕ 2 ਹੈ, ਉਹਦੇ ਵਿੱਚ ਆਪਾਂ ਇਨਫਾਰਮਲ ਯੂਜ਼ ਨਹੀਂ ਕਰ ਸਕਦੇ, ਫਾਰਮਲ ਹੀ ਚੱਲੂਗੀ, ਰਾਈਟ। ਇਹ ਹੁਣ ਇਨਫਾਰਮਲ ਥਿੰਕਿੰਗ ਸਾਊਂਡ ਹੈ ਵੀ ਜਦੋਂ ਵੀ ਆਪਾਂ ਨਾਰਮਲ ਬੋਲਦੇ ਹਾਂ, ਜਦੋਂ ਬਾਹਰ ਗੋਰੇ ਨਾਰਮਲ ਬੋਲਦੇ, ਸੋ ਦੇ ਯੂਜ਼ ਦਿਸ, ਰਾਈਟ, ਦੇ ਟੈਂਡ ਟੂ ਯੂਜ਼ ਦਿਸ, ਦੇ ਆਫਨ ਸੇ ਆਈਡ ਸੇ ਦੈਟ, ਦੇ ਸੇ ਦਿਸ ਵੇ, ਆਮ ਨੋਟ ਐਂਟਾਇਰਲੀ ਸ਼ੋਰ, ਵੀ ਮੈਂ ਸ਼ੋਰ ਨਹੀਂ ਹੈ, ਆਮ ਇਨ ਟੂ ਮਾਈਂਡਸ। ਆਮ ਇਨ ਟੂ ਮਾਈਂਡਸ ਦਾ ਮਤਲਬ ਇਹ ਤੁਸੀਂ ਫਾਲੋਅਪ ਕੁਐਸਚਨਸ ਦੇ ਵਿੱਚ ਤੁਸੀਂ ਆਨਸਰ ਦੇ ਸਕਦੇ ਹੋ, ਕਿਉਂਕਿ ਪਾਰਟ 3 ਦੇ ਵਿੱਚ ਐਗਜ਼ਾਮੀਨਰ ਤੁਹਾਡਾ ਜਨਰਲ ਓਪੀਨੀਅਨ ਪੁੱਛਦਾ ਹੈ ਕਿ ਤੁਸੀਂ ਕੀ ਸੋਚਦੇ ਹੋ ਇਸ ਚੀਜ਼ ਬਾਰੇ। ਸੋ ਆਪਾਂ ਕਹਿ ਸਕਦੇ ਓਹੋ ਮੈਂ ਤਾਂ ਕਨਫਿਊਜ਼ ਹੋ ਗਈ, ਮੈਂ ਤਾਂ ਕਨਫਿਊਜ਼ ਹੋ ਗਿਆ, ਆਮ ਇਨ ਟੂ ਮਾਈਂਡਸ, ਆਮ ਆਫ ਟੂ ਮਾਈਂਡਸ, ਤੁਸੀਂ ਐਂ ਵੀ ਕਹਿ ਸਕਦੇ ਹੋ, ਰਾਈਟ। ਆਮ ਇਨ ਟੂ ਮਾਈਂਡਸ ਸਿੰਪਲ ਇਹ ਕਹਿਣ ਦੇ ਬਜਾਏ ਕਿ ਆਮ ਕਨਫਿਊਜ਼ਡ ਬਿਕੋਜ਼ ਆਈਵ ਸੀਨ। ਹੁਣ ਇੱਥੇ ਹੋਰ ਕੰਟਰੈਕਸ਼ਨ ਮੈਂ ਯੂਜ਼ ਕਰ ਰਿਹਾ, ਆਈ ਹੈਵ ਦੀ ਜਗ੍ਹਾ ਤੇ ਆਈ ਹੈਵ ਸੀਨ। ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸਦਾ ਕਿ ਕੰਟਰੈਕਸ਼ਨ ਯੂਜ਼ ਕਰਨ ਦਾ ਬੈਨੀਫਿਟ ਤੁਹਾਨੂੰ ਇਹ ਹੋਊਗਾ ਕਿ ਤੁਹਾਨੂੰ ਐਕਸਟਰਾ ਸਕੋਰ ਮਿਲੂਗਾ ਪ੍ਰੋਨਾਂਸੀਏਸ਼ਨ ਦੇ ਵਿੱਚੋਂ ਅਗਰ ਤੁਸੀਂ ਯੂਜ਼ ਕਰਦੇ ਹੋ। ਅਗਰ ਨਹੀਂ ਕਰਦੇ ਹੋ, ਆਈ ਹੈਵ ਸੀਨ, ਦੈਟਸ ਫਾਈਨ। ਆਈ ਹੈਵ ਸੀਨ ਸਮ ਸਟਰਗਲਿੰਗ ਵਿਦ ਇਟ, ਮੈਂ ਦੇਖਿਆ ਕਿ ਕੁਝ ਸਟਰਗਲ ਕਰ ਰਹੇ ਹੁੰਦੇ ਇਹਦੇ ਨਾਲ, ਗ੍ਰਾਮਰ ਦੇ ਨਾਲ। ਵੇਅਰ ਐਜ਼ ਦੂਸਰੇ ਪਾਸੇ ਦੇਖੀਏ, ਅਦਰਸ ਆਰ, ਸਮ ਇੱਕ ਪਾਸੇ ਮੈਂ ਯੂਜ਼ ਕੀਤਾ, ਦੂਸਰੇ ਪਾਸੇ ਫਿਰ ਅਦਰਸ, ਸਮ struggling with it, whereas others are enjoying it and find it a child's play. Child's play ਦਾ ਮਤਲਬ ਹੁੰਦਾ ਜਿਹੜੀ ਚੀਜ਼ ਨੂੰ ਆਪਾਂ ਬਹੁਤ ਸੌਖਾ ਕਹਿਣਾ, ਇੱਕ ਇਡੀਅਮ ਹੈ, ਮੁਹਾਵਰਾ ਹੈ, child's play, that means that's pretty easy, child's play. Speaking for myself, ਇਹ ਬਹੁਤ ਇੰਪੋਰਟੈਂਟ, ਬਹੁਤ ਇੰਪ੍ਰੈਸਿਵ ਫਰੇਜ਼ ਹੈ। ਇਹਦਾ ਮਤਲਬ ਹੈ ਕਿ ਜੇ ਮੈਂ ਆਪਦੀ ਗੱਲ ਕਰਾਂ, speaking for myself, for example, ਅਗਰ ਕੋਈ ਮੈਨੂੰ ਪੁੱਛੇ ਕਿ ਸਰ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਕਿਹੜੇ ਦੇਸ਼ ਨੂੰ ਪਸੰਦ ਕਰਦੇ ਹੋ, ਤਾਂ ਮੈਂ ਕਹਾਂ ਕਿ ਜਾਂ ਕਿਹੜਾ ਦੇਸ਼ ਜ਼ਿਆਦਾਤਰ ਪੰਜਾਬੀ ਸਟੂਡੈਂਟਸ ਜਾਣਾ ਚਾਹੁੰਦੇ ਹੈ, ਤਾਂ ਮੈਂ ਕਹਾਂ ਜ਼ਿਆਦਾਤਰ ਕੈਨੇਡਾ ਹੈ ਜੀ। ਸਪੀਕਿੰਗ ਫॉर ਮਾਈ ਸੈਲਫ, ਮੈਨੂੰ ਆਸਟ੍ਰੇਲੀਆ ਵਧੀਆ ਲੱਗਦਾ ਹੈ। ਮੈਂ ਆਪਦੀ ਗੱਲ ਕਰਾਂ ਤਾਂ ਜਸਟ ਐਨ ਐਗਜ਼ਾਮਪਲ, ਸਪੀਕਿੰਗ ਫॉर ਮਾਈ ਸੈਲਫ, ਇਟਸ ਨਾਟ ਰॉकेट ਸਾਇੰਸ। ਮੇ ਬੀ ਸ਼ਾਇਦ ਤੁਸੀਂ ਰਾਈਟਿੰਗ 'ਚ ਦੇਖਿਆ ਹੋਣਾ, ਲਿਖਿਆ ਵੀ ਹੋਣਾ ਕਦੇ, ਰॉकेट ਸਾਇੰਸ ਵੀ ਕੋਈ ਵੱਡੀ ਗੱਲ ਥੋੜ੍ਹੀ ਹੈ। ਸੋ ਵਨ ਕੈਨ ਈਜ਼ਲੀ ਲਰਨ ਵਿਦ ਦ ਰਾਈਟ ਗਾਈਡੈਂਸ ਆਫ ਅ ਬ੍ਰਿਲੀਅੰਟ ਟੀਚਰ, ਆਈ ਗੈਸ। ਬ੍ਰਿਲੀਅੰਟ ਟੀਚਰ ਜਿਹੜਾ ਕੱਲੀ ਚੀਜ਼ ਐਂਡ ਡਿਟੇਲ ਦੇ ਵਿੱਚ ਜਾ ਕੇ ਸਮਝਾਵੇ, I guess, I'm sure you know that instead of I think. Let's see, 5th question. Do you think grammar is important? ਕੀ ਤੁਹਾਨੂੰ ਲੱਗਦਾ ਹੈ grammar important ਹੈ? ਹੁਣ ਕਾਫੀ ਜਗ੍ਹਾ ਤੇ ਸਟੂਡੈਂਟਸ ਨੇ yes ਬੋਲਣਾ ਹੁੰਦਾ, ਸੋ ਸਿੰਪਲ yes ਕਦੇ ਵੀ ਨਾ ਬੋਲੋ। ਬਾਈ ਮਿਸਟੇਕ ਨਿਕਲ ਗਿਆ, that's fine. So, oh yes, absolutely. Yes, absolutely, ਬੜਾ ਸਟਰੋਂਗ ਤਰੀਕੇ ਨਾਲ ਤੁਸੀਂ yes ਕਹਿ ਰਹੇ ਹੋ ਇੱਥੇ। ਸੋ ਇਹਨੂੰ ਕਹਿੰਦੇ ਸਟਰੋਂਗ ਸਟਾਰਟ। ਇਹ ਤਾਂ ਅੱਜ ਮੈਂ ਸੈਂਪਲ ਆਨਸਰ ਮੈਂ ਡਿਟੇਲ ਦੇ ਵਿੱਚ ਜਾ ਰਿਹਾ, ਕਿਸੇ ਦਿਨ ਇਸ ਦੇ ਉੱਪਰ ਮੈਂ ਬਹੁਤ ਡਿਟੇਲ ਦੇ ਵਿੱਚ ਮੈਂ ਫੇਸ ਕੈਮ ਦੀ ਵੀਡੀਓ ਬਣਾਉਂਗਾ ਜਿਹਦੇ ਵਿੱਚ ਮੈਂ ਕੱਲੀ ਚੀਜ਼ ਐਕਸਪਲੇਨ ਕਰੂੰਗਾ ਕਿ ਸਟਰੋਂਗ ਸਟਾਰਟ ਹੁੰਦਾ ਕੀ ਹੈ। ਸਟਰੋਂਗ ਸਟਾਰਟ ਦੈਟ ਮੀਨਸ ਬੜਾ ਸਟਰੋਂਗਲੀ ਤੁਸੀਂ ਉਸ ਚੀਜ਼ ਨੂੰ ਕੈਚ ਕੀਤਾ ਔਰ ਆਨਸਰ ਦੇਣਾ ਸ਼ੁਰੂ ਕਰਤਾ। ਓ ਯੈਸ, ਐਬਸੋਲੂਟਲੀ, ਇਟ ਇਜ਼ ਵਾਈਟਲੀ ਇੰਪੋਰਟੈਂਟ। ਦੈਟ ਮੀਨਸ ਜੋ ਤੁਸੀਂ ਅਗਰ ਕਿਸੇ ਚੀਜ਼ ਨੂੰ ਕਹਿੰਦੇ, ਦੈਟ ਮੀਨਸ ਵੈਰੀ ਇੰਪੋਰਟੈਂਟ। ਤੁਸੀਂ ਇਹ ਵੀ ਕਹਿ ਸਕਦੇ ਹੋ ਗ੍ਰਾਮਰ ਇਜ਼ ਆਫ ਦੀ ਅਟਮੋਸਟ ਇੰਪੋਰਟੈਂਸ ਪਾਰਟ ਆਫ ਐਨੀ ਲੈਂਗੁਏਜ। ਅਗਰ ਤੁਸੀਂ ਕਿਸੇ ਚੀਜ਼ ਨੂੰ ਕਹਿੰਦੇ ਹੋ ਡੈਸ਼ ਇਜ਼ ਆਫ ਦੀ ਅਟਮੋਸਟ ਇੰਪੋਰਟੈਂਸ, ਹੁਣ ਇਹ ਬਹੁਤ ਜ਼ਿਆਦਾ ਫਾਰਮਲ ਹੈ, ਬਟ ਯੈਸ ਦੈਟਸ ਫਾਈਨ, ਯੂ ਕੈਨ ਯੂਜ਼, ਤੁਸੀਂ ਯੂਜ਼ ਕਰ ਸਕਦੇ ਹੋ ਟੂ ਸ਼ੋ ਵਾਈਡ ਰੇਂਜ ਆਫ ਵੋਕੈਬਲਰੀ। ਇਜ਼ ਆਫ ਦੀ ਅਟਮੋਸਟ ਇੰਪੋਰਟੈਂਸ। ਜਿਵੇਂ ਅਗਰ ਮੈਂ ਕਹਿਣਾ ਹੋਵੇ ਕਿ ਪ੍ਰੋਨਾਂਸੀਏਸ਼ਨ ਬਹੁਤ ਇੰਪੋਰਟੈਂਟ ਹੈ ਜੀ,
ਜਦੋਂ ਤੁਸੀਂ ਕੋਈ ਵੀ ਭਾਸ਼ਾ ਬੋਲਦੇ ਹੋ, ਚਾਹੇ ਪੰਜਾਬੀ ਹੈ, ਚਾਹੇ ਹਿੰਦੀ ਹੈ, ਚਾਹੇ ਇੰਗਲਿਸ਼ ਹੈ, ਤਾਂ ਮੈਂ ਕਹਿ ਸਕਦਾ ਪ੍ਰੋਨਾਂਸੀਏਸ਼ਨ ਇਜ਼ ਆਫ ਦੀ utmost importance part of any language. However, some might not support the idea. ਇਹ ਵੀ ਤੁਸੀਂ ਫਾਲੋਅਪ ਕੁਐਸਚਨਸ ਵਿੱਚ ਯੂਜ਼ ਕਰ ਸਕਦੇ ਹੋ। ਪਹਿਲਾਂ ਉੱਤੇ ਕੋਈ ਗੱਲ ਕਹਿ ਕੇ ਉਸ ਤੋਂ ਬਾਅਦ ਤੁਸੀਂ ਕਹਿ ਸਕਦੇ ਹੋ, ਪਰ ਫਿਰ ਵੀ ਮੈਂ ਕਹੂੰਗਾ ਵੀ ਸ਼ਾਇਦ ਕੁਛ ਲੋਕ ਇਹਨੂੰ ਸਪੋਰਟ ਨਹੀਂ ਕਰਨਗੇ ਜਿਹੜੀ ਗੱਲ ਮੈਂ ਕਹੀ ਹੈ ਜੀ। ਕੁਛ ਲੋਕਾਂ ਨੂੰ ਲੱਗਦਾ ਵੀ ਗ੍ਰਾਮਰ ਦੀ ਕੀ ਲੋੜ ਹੈ, ਕੋਈ ਗੱਲ ਨਹੀਂ, ਸਿੱਧਾ ਹੀ ਚੱਲਣ ਦਿਓ। ਸਮ ਮਾਈਟ ਨਾਟ ਸਪੋਰਟ ਦਾ ਆਈਡੀਆ। ਇਸ ਤਰੀਕੇ ਦੀ ਲੈਂਗੁਏਜ ਇਹ ਹਾਈਲਾਈਟ ਮੈਂ ਤਾਂ ਕਰਦਾ ਹੁੰਦਾ। ਅੱਜ ਮੈਂ ਥੋੜਾ ਡਿਟੇਲ ਦੇ ਵਿੱਚ ਪੰਜਾਬੀ 'ਚ ਮੈਂ ਤਾਂ ਜਾ ਰਿਹਾ ਕਿਉਂਕਿ ਮੈਂ ਚਾਹੁੰਦਾ ਵੀ ਮੈਂ ਤੁਹਾਨੂੰ ਪਤਾ ਲੱਗੇ ਕਿ ਮੈਂ ਇਹ ਬਣਾਉਣਾ ਤਾਂ ਕਿਉਂ ਬਣਾਉਣਾ। ਅਗਰ ਇਹ ਮੈਂ ਹਾਈਲਾਈਟ ਕਰਦਾ ਤਾਂ ਮੈਂ ਕਿਉਂ ਹਾਈਲਾਈਟ ਕਰਦਾ, ਇਹਦੇ ਪਿੱਛੇ ਕਾਰਨ ਕੀ ਹੈ। ਮੈਨੂੰ ਲੱਗਿਆ ਕਿ ਥੋੜਾ ਜਿਹਾ ਮੇਬੀ ਮੈਨੂੰ ਪੰਜਾਬੀ 'ਚ ਐਕਸਪਲੇਨ ਕਰਨਾ ਚਾਹੀਦਾ। ਮੇਬੀ ਸ਼ਾਇਦ ਮੈਂ ਕੱਲ ਮੈਨੂੰ ਥਾਟ ਆਇਆ ਕਿ ਡਿਟੇਲ ਦੇ ਵਿੱਚ ਜਾ ਕੇ ਮੈਂ ਐਕਸਪਲੇਨ ਕਰਾਂ, ਔਰ ਮੈਂ ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਪਸੰਦ ਆਏਗੀ। ਅਗਰ ਨਹੀਂ ਪਸੰਦ ਆਈ ਸੋ I'll definitely get back to the same level in English. Some might not support the idea because I've noticed, ਇੱਕ ਵਾਰੀ ਫੇਰ ਇੱਥੇ ਯੂਜ਼ ਕਰਤੇ ਕੰਟਰੈਕਸ਼ਨ, ਕਿਉਂਕਿ ਆਪਾਂ ਹਟਣਾ ਥੋੜੀ ਹੈ। ਬੈਂਡ 7 ਤੋਂ ਥੱਲੇ ਤਾਂ ਚਾਹੀਦਾ ਹੀ ਨਹੀਂ, ਕਿਉਂਕਿ ਮੈਂ I have never talked, ਮੈਂ YouTube ਤੇ ਕਦੇ ਵੀ ਗੱਲ ਨਹੀਂ ਕੀਤੀ ਕਿ ਤੁਹਾਡੇ ਬੈਂਡ ਸਕੋਰ 6 ਆ ਜਾਣ, ਕਿਉਂਕਿ ਸਿੰਪਲ ਜੀ ਗੱਲ ਹੈ, 15,500 ਰੁਪਏ ਦਿੱਤਾ, 7 ਚਾਹੀਦੇ ਮਿਨੀਮਮ ਚਾਹੀਦੇ, 6 ਕਿਉਂ ਚਾਹੀਦੇ। I have noticed some ignore grammar in spoken languages. ਕੁਛ ਲੋਕ ਇਗਨੋਰ ਕਰ ਦਿੰਦੇ, ਸਪੈਸ਼ਲੀ ਹੁਣ ਮੈਂ ਜਾਣ ਕੇ ਇਹਨੂੰ ਹਾਈਲਾਈਟ ਕੀਤਾ ਕਿਉਂਕਿ ਇਹ ਬੜਾ ਕੈਚੀ ਵਰਡ ਹੈ, ਇਹ ਉਹਨੂੰ ਦਿਖਾਉਣ ਲਈ ਵੀ ਸਪੈਸ਼ਲੀ ਇੱਥੇ ਮੈਂ ਯੂਜ਼ ਕਰ ਰਿਹਾ, ਔਰ ਇਹ ਡਿਸਕੋਰਸ ਮਾਰਕਰ ਹੁੰਦਾ, ਇਹ ਜਾ ਕੇ ਸਿੱਧਾ ਤੁਹਾਡਾ ਸਕੋਰ ਕਾਊਂਟ ਹੋਊਗਾ ਲੈਕਸੀਕਲ ਰਿਸੋਰਸ ਦੇ ਵਿੱਚ ਜਾ ਕੇ। ਧਿਆਨ ਨਾਲ ਦੇਖਿਓ ਇਹ ਵੀਡੀਓ, ਔਰ ਉਮੀਦ ਕਰਦਾ when it's their mother tongue I'm sure everybody knows. ਹੁਣ ਇਹ ਜਿਹੜੀ ਅੱਜ ਦੀ ਵੀਡੀਓ ਸੀ, ਪਲੀਜ਼ ਦਿਲੋਂ ਕਮੈਂਟ ਕਰਕੇ ਮੈਨੂੰ ਦੱਸਣਾ ਕਿ ਇਹ ਫਾਲੋਅਪ ਕੁਐਸਚਨਸ ਦੇ ਅਗਰ ਇਸ ਤਰੀਕੇ ਦੇ ਜਿੰਨੇ ਵੀ ਕੀਵਰਡਸ ਨੇ, ਮੈਨੂੰ ਕੋਈ ਫਰਕ ਨਹੀਂ ਪੈਂਦਾ ਚਾਹੇ ਉਹ 20 ਹੈ, 21 ਹੈ, 22 ਹੈ, 23 ਹੈ, 24 ਹੈ, 25 ਹੈ, 100 ਹੈ, 200 ਹੈ, ਆਈ ਡੋਂਟ ਕੇਅਰ। ਜਿੰਨੀਆਂ ਵੀ ਮੈਂ ਵੀਡੀਓਜ਼ ਬਣਾਉਣੀਆਂ ਹੋਣਗੀਆਂ ਮੈਂ ਇਸ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਦਿਲੋਂ ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਮੈਨੂੰ ਕਾਫੀ ਸਾਰੇ ਕਮੈਂਟਸ ਆ ਜਾਂਦੇ ਹੈ ਸੋ ਮੈਂ ਉਮੀਦ ਕਰੂੰਗਾ ਕਿ ਇਸ ਤਰੀਕੇ ਦੀ ਵੀਡੀਓ ਮੈਂ ਦੁਬਾਰਾ ਫੇਰ ਬਣਾਵਾਂ। Otherwise, I'll get back to the same level as I used to make videos, or as often I make videos in English explanation, right? ਇਸ ਤੋਂ ਇਲਾਵਾ ਟੈਲੀਗ੍ਰਾਮ ਚੈਨਲ ਮੇਰਾ ਜ਼ਰੂਰ ਸਬਸਕ੍ਰਾਈਬ ਕਰਨਾ ਪਲੀਜ਼, ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੋਊਗਾ। ਉੱਥੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਸਟ੍ਰੈਟਜੀਜ਼ ਹਾਲੇ ਮੈਂ ਪਾਈਆਂ ਨਹੀਂ, ਉਹ ਵੀਡੀਓਜ਼ ਪਾਊਂਗਾ ਮੈਂ ਉੱਥੇ, ਬਹੁਤ ਸਾਰੇ ਇਦਾਂ ਦੇ ਸਟ੍ਰੈਟਜੀਜ਼, ਵੋਕੈਬਲਰੀ, ਛੋਟੇ ਵੀਡੀਓਜ਼ ਬਹੁਤ ਪਾਊਂਗਾ, ਵਰਡਸ ਬਹੁਤ ਸ਼ੇਅਰ ਕਰੂੰਗਾ, ਫਰੇਜ਼ਸ, ਇਡੀਅਮਸ, ਬਹੁਤ ਕੁਝ ਮੈਂ ਸ਼ੇਅਰ ਕਰੂੰਗਾ, ਔਰ ਰਾਈਟਿੰਗ ਦਾ ਵੀ ਕੁਝ ਮਟੀਰੀਅਲ ਮੈਂ ਸ਼ੇਅਰ ਕਰੂੰਗਾ ਜੋ ਤੁਹਾਡੇ ਲਈ ਜ਼ਰੂਰ ਬੈਨੀਫੀਸ਼ੀਅਲ ਹੋਏਗਾ। ਔਰ ਅਗਰ ਇਸ ਤੋਂ ਇਲਾਵਾ ਅਗਰ ਤੁਸੀਂ ਮੇਰੇ ਨਾਲ 1-on-1 ਆਨਲਾਈਨ IELTS ਕਲਾਸਿਸ ਜੁਆਇਨ ਕਰਨੀ ਹੈ ਤਾਂ ਮੇਰਾ WhatsApp ਨੰਬਰ ਸਕਰੀਨ ਤੇ ਹੈ, ਔਰ ਆਫਲਾਈਨ ਅਗਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਮੰਡੀ ਡੱਬਵਾਲੀ ਸ਼ਹਿਰ ਦੇ ਵਿੱਚ ਜੁਆਇਨ ਕਰ ਸਕਦੇ ਹੋ। ਥੈਂਕ ਯੂ ਸੋ ਮਚ ਫॉर ਵਾਚਿੰਗ ਦਿਸ ਵੀਡੀਓ ਐਂਡ ਲਿਸਨਿੰਗ ਟੂ Arun Vashist. Take care. Bye-bye.